ਮਹਾਰਾਸ਼ਟਰ 'ਚ ਉਧਵ ਠਾਕਰੇ ਦੀ ਅਗਵਾਈ ਵਾਲੀ ਸ਼ਿਵ ਸੈਨਾ NCP ਕਾਂਗਰਸ ਗੱਠਜੋੜ ਦੀ ਸਰਕਾਰ ਬਣਨ ਤੋਂ ਬਾਅਦ ਪ੍ਰੋਟੈਮ ਸਪੀਕਰ ਦਲੀਪ ਵਾਲਸੇ ਪਾਟਿਲ ਨੇ ਵਿਧਾਨ ਸਭਾ ਦਾ ਸਪੀਕਰ ਚੁਣਨ ਲਈ ਸਮੂਹ ਪਾਰਟੀ ਆਗੂਆਂ ਦੀ ਮੀਟਿੰਗ ਬੁਲਾਈ ਹੈ। ਇਸ ਸੰਬੰਧੀ NCP ਆਗੂ ਸ਼ਗਨ ਭੁਜਬਲ ਦਾ ਕਹਿਣਾ ਹੈ ਕਿ ਵਿਰੋਧੀ ਧਿਰ ਨੇ ਪਹਿਲਾਂ ਵਿਧਾਨ ਸਭਾ ਸਪੀਕਰ ਲਈ ਫਾਰਮ ਭਰਿਆ ਸੀ, ਪਰੰਤੂ ਦੂਸਰੇ ਵਿਧਾਇਕਾਂ ਦੀ ਅਪੀਲ ਅਤੇ ਵਿਧਾਨ ਸਭਾ ਦੇ ਮਾਣ ਨੂੰ ਬਰਕਰਾਰ ਰੱਖਣ ਲਈ ਵਿਰੋਧੀ ਧਿਰ ਨੇ ਨਾਂ ਵਾਪਸ ਲੈ ਲਿਆ, ਜਿਸ ਤੋਂ ਬਾਅਦ ਹੁਣ ਵਿਧਾਨ ਸਭਾ ਸਪੀਕਰ ਦੀ ਚੋਣ ਨਿਰਵਿਰੋਧ ਹੋਵੇਗੀ। अध्यक्ष के लिए विरोधी पक्ष नेता ने भी अर्ज किया था, फॉर्म भरा था, सारे लोगों के विनती के ऊपर अध्यक्ष की गरिमा कायम रखने के लिए विरोधी पक्ष ने अपना उम्मीदवार पीछे लिया है और आज का जो चुनाव है अध्यक्ष पद का वो बिन विरोध होगा।